सेंटर सरकार कहती है किसानों के भले लिए बने हुए हैं, किसान कहते हैं सानू ये चाहिए नहीं, तो फिर तुसी दसो कानूनों तो कराउणा की आ। ये तो उही गल हुई ना, पट पिया सोना जिहड़ा कन्ना नू खावे। लोगों लिए रुजगार लैके आउंदे, किसानों के कर्जा माफ़ी दीआं स्कीमां लैके आउंदे, इत्थे नशा बंद करन दीआं स्कीमां लैके आउंदे, लोग तुहाडे फुल्लां दे हार पाउंदे, उल्टा तुसी लिया रहे हो पत्थर साडे सिरां च मार रहे हो। ये तो पहले ही बथेरे नेगे साडे कोले। तुसी देख रहे हो पंजाबी लोक चैनल, मैं अमनदीप सिंह माझा। तुहानू जानकारी दे दिए कि दिल्ली धरने चल रहे ने, खेती कानूनों नू रद्द करवाउण लई किसान दिल्ली बॉर्डर से लगातार डटे हुए ने, बैठे हैं। सो तुहानू तस्वीर दिखाउने आ चंडीगढ़ तो बठिंडा नैशनल हाईवे ते, भवानीगढ़ दे नाल रोशनवाला पिंड दिल्ली कटड़ा एक्सप्रैस वे दे विरोध च संघर्ष चल रहा कि असी जमीन नहीं देनियां, केंद्र सरकार सातों धक्के नाल जमीन लै रही आ। सो तुहानू तस्वीर दिखाउने आ धरने दियां, धरना प्रदर्शन पिछले डेढ़ महीने तो लगातार जारी आ। सो तुहानू तस्वीर दिखाउने आ कि ये नारेबाजी हो रही आ, इत्थे वड्डी गिणती विच किसान आगू पिछले डेढ़ महीने तो बैठे ने रोशनवाला नैशनल हाईवे ते, धरना लगातार पिछले डेढ़ महीने तो जारी आ। सो तुहानू जानकारी दे दिए कि 15 जनवरी नू पंजाब दे मुख्यमंत्री कैप्टन अमरिंदर सिंह दी कोठी दा घराओ किया गया सी। 15 जनवरी नू मुख्यमंत्री कैप्टन अमरिंदर सिंह दी कोठी दा घराओ किया, उस दिन विश्वास मिलिया कि मीटिंग करांगे। 19 जनवरी की मीटिंग रखी गई, उस तो बाद 22 जनवरी की साडे नाल संघर्ष कमेटी के सूबे के प्रधान सुखदेव सिंह ढिल्लों मौजूद ने। ढिल्लों साहब, तुसी मुख्यमंत्री कैप्टन अमरिंदर सिंह दी कोठी दा घराओ किया, उस तो बाद तुहानू समां मिलिया 19 जनवरी का, की मीटिंग हुई, कोई सिट्टा निकलिया? हाँ जी, 19 जनवरी उन्होंने OSD श्री MP सिंह जी ने सानू बुलाया सीगा, ते असी अपनियां जिन्नियां भी मुश्किलात सीगियां, जिन्नियां साडे किसानां नूं औकड़ां आ रहियां नेगियां मुआवजे संबंधी जां जमीनां संबंधी जां होर किसी भी किस्म के बिजनेस के संबंधी औकड़ां दीगियां, वह सारियां असी उन्हां नाल डिटेल डिस्कस कीतियां, ते उन्हां ने सानूं फिर यह भरोसा दवाया कि आने वाले कुछ दिनों के विच ही ये सारिया मंगां ने जिहड़ियां तुहाडियां मुश्किलात ने मैं CM साहब अगे रखांगा, ते CM साहब एक हाई पावर कमेटी का गठन करनगे, ते वह कमेटी तुहानू बुलाऊगी, ते फिर वो दे नाल तुहाडी गलबात असी करवावांगे। उस तो बाद फिर कल 22 तरीक नूं सानू उत्थों सद्दा पत्र आया रीहैबिलिटेशन डिपार्टमेंट दे विचों कि जी पंजाब भवन दे विच 4:30 बजे तुहाडी मीटिंग रखी गई है, जिहदे विच साडे PWD मंत्री श्री विजेंद्र सिंगला जी, उन्हां दे नाल विश्वजीत खन्ना जी जिहड़े कि डिजास्टर मैनेजमेंट एंड रीहैबिलिटेशन दे प्रिंसीपल सैकटरी ने, ते उन्हां दे नाल ही खेतीबाड़ी दे सीनियर सैकटरी जिहड़े सी हरीश अविनाश जी, वह भी हाजिर सी। उन्हां तिन्नां दे नाल कल साडी मीटिंग हुई। असीं अपने 12 जिलों के प्रधान जिहड़े सी, जिस तरह के पटियाला, संगरूर, लुधियाना, जलंधर, कपूरथला, तरन तारण, अमृतसर, गुरदासपुर, पठानकोट, इधर बरनाला, बठिंडा, ये सारे जिले के प्रधान साहबान साढ़े नाल इकट्ठे होकर गए, तो असं अपना एक 23 सूत्री मंग पत्र जिहड़ा सी वह तैयार किया सी, ते जाके साडी जिहड़ी मीटिंग सी वह बड़े खुशगवार माहौल दे विच हुई, ते उन्होंने सानू कुछ पुछया भी दसो तुहाडियां की मुश्किलां ने, असीं कल्ली मुश्किल उन्हां नाल बयान कीती भी पहली साडी मुश्किल तां रेट दी है, जिहड़ा सानू रेट दिता जा रहा वह बहुत ही निगूणा रेट हैगा, 9-10 लाख रुपया रेट सानू दिता जा रहा है, ये उत्ते इन्ना की उजाड़ा पत्ता गया। ढिल्लों साहब, ये रेट केड़ा दिता जा रहा, कोई मतलब जिवें सरकारी रेट हुंदे ने, सरकारी रेट दे हिसाब नाल दे रहे ने? नहीं सर, वो कहन लगे भी सरकारी रेट नहीं हैगा, ये एक ना नवा कानून 2013 तो लागू होया, फेयर कंपनसेशन एक्ट कहिंदे आ इसनूं। वो फेयर कंपनसेशन एक्ट दे विच इन्हां ने की कीता पिछले कुछ सालों के जो कैप्टन सरकार आई सी, तो इन्हां ने कलैक्टर रेट बहुत ज़्यादा घट कर दिते, जिथे कि 35 लख 50 लख रुपये प्रति एकड़ से वह घटा के इन्होंने 5 लख 6 लख 7 लख रुपया कर दिता, तो हूँ ये फेयर कंपनसेशन एक्ट का सहारा लेके कहिंदे आ भी जिन्ना तुहाडा कलैक्टर रेट है असीं उस दे आधार दे उत्ते कलैक्टर रेट ते साडियां रजिस्ट्रियां हुंदियां ने, ते पिछले 3 सालां दियां जिहड़ियां साडियां रजिस्ट्रियां ने उहनां दा इह इक शांट रेट बना लैंदे ने, इक एवरेज कढ लैंदे ने, ते उस नूं इह बेसिक रेट मन लैंदे नेगे। हुण जदों इहनां दे कलैक्टर रेट इन्ने घट नेगे, 6 लख ने, 7 लख ने, तां रजिस्ट्रियां भी उस हिसाब नाल हुंदियां ने,
तो उन्हों की एवरेज भी हुई 6-7 लाख के हिसाब न आती है, तो उसे बेसिक रेट बना के सानू दे देंगे ने, उन्ना ही वो उत्ते उजाड़ा पत्ता ला के तो साड़ी जमीन का कुल जो मुआवजा बन जाता है वह 10-15 लाख 20 लाख तक बन जाता है। हाँ बाकी ढिल्लू साहब, जो पहला यह नैशनल हाईवे लंघ रहा चंडीगढ़ तो बठिंडा, इतने दसया जा रहा कि 1.5 करोड़ तो लैके 5-6 करोड़ तक रेट मिले किसानों, वो मतलब उदो जो जो भी वह कंडीशन लगिया हुई सी बद्ध रेट दिया लगिया हुई सी जिवें रेट मिले जदों ये NH-64 बनी सी, NH-64 के तहत इन्होंने जमीन रोकी गई सी, तो साडा 25 पिंडां दा एक अवार्ड होया सी लखियाल तो लैके दुग्गा तक, उहदे विच जिहड़े इन्होंने रेट दिते सी सानू 1 करोड़ 20 लख तो लैके 2 करोड़ किले तक दिते सीगे, 2 करोड़ चन्नों दा रेट सीगा। तो इस तरह साढ़े बरनाले का अवार्ड होया सी, उहदे विच भी इन्होंने जिहड़े रेट दिते ते 1.25 करोड़ तो लैके 2 करोड़ तक दिते सी, ते 2 करोड़ रेट जिहड़ा सी हंडियाए दा दिता सी। कल भी साडी इह डिटेल डिस्कशन हुई सी भी जिहड़ा लैंड एक्विजिशन एक्ट है 1894 उहदे तहत भी जदों DPFC बनती सी जां काला बनती सी जां LAC बनती सी उहदे विच भी तुसीं कलैक्टर रेटां नूं मद्देनज़र रखदे सी, शांट रेट नूं मद्देनज़र रखदे सी, 3 साल दीआं रजिस्ट्रियां दे जिहड़ा एवरेज रेट कढ़िया जांदा सी, ਤਾਂ ਉਹਦੇ ਵਿੱਚ ਵੀ ਆਪਸ ਦੇ ਵਿੱਚ ਕੋਈ ਕੋਰਿਲੇਸ਼ਨ ਨਹੀਂ ਸੀ। ਤੇ ਮੈਂ ਉਹਨਾਂ ਨੂੰ ਇੱਕ ਉਦਾਹਰਨ ਦਿੱਤੀ ਸੀ ਵੀ ਤੁਸੀਂ ਮੰਗਵਾਲ ਦਾ ਰੇਟ 1.5 ਕਰੋੜ ਰੁਪਈਆ ਪਾਇਆ, ਤਾਂ ਉਸ ਵੇਲੇ ਜਿਹੜਾ ਉਹ ਕਲੈਕਟਰ ਰੇਟ ਸੀ ਉਹ 50 ਲੱਖ ਰੁਪਈਆ ਸੀ, ਤਾਂ ਉਹ 3 ਗੁਣਾ ਤਾਂ ਹੋਏ ਗਿਆ। ਅੱਛਾ, ਉਸ ਤੋਂ ਬਾਅਦ ਮੇਰੇ ਪਿੰਡ ਦਾ ਜਿਹੜਾ ਰੇਟ ਸੀ ਉਹ 18 ਲੱਖ ਰੁਪਈਆ ਸੀ, ਤੇ ਤੁਸੀਂ ਰੇਟ ਪਾ ਰਹੇ ਹੋ 1.2 ਕਰੋੜ ਰੁਪਈਆ। ਇਹ ਆਪਸ ਦੇ ਵਿੱਚ ਕਿਸ ਤਰ੍ਹਾਂ ਦੀ ਆਪਸ ਦੇ ਵਿੱਚ ਕੋਰਿਲੇਸ਼ਨ ਹੈ, ਇਹਨਾਂ ਦੇ ਵਿੱਚ ਕਿਸ ਤਰ੍ਹਾਂ ਮਲਟੀਪਲਾਈ ਕੀਤਾ ਇਹਨਾਂ ਨੂੰ। ਅੱਛਾ, ਇਸੇ ਤਰ੍ਹਾਂ ਤੁਸੀਂ ਦੁੱਗਾਂ ਦਾ ਰੇਟ 35 ਲੱਖ ਰੁਪਈਆ, ਉੱਥੇ ਤੁਸੀਂ 1.2 ਕਰੋੜ ਰੁਪਈਆ ਦੇ ਰਹੇ ਹੋ, ਅਤੇ ਬਡਰੁੱਖਾਂ ਦਾ ਰੇਟ ਜੇ 35 ਲੱਖ ਹੈ ਉੱਥੇ ਤੁਸੀਂ 1.5 ਕਰੋੜ ਦੇ ਰਹੇ ਹੋ। ਇਹਦਾ ਤੁਸੀਂ ਪਿੱਕ ਐਂਡ ਚੂਜ ਦੀ ਪੋਲਿਸੀ ਅਪਣਾ ਰਹੇ ਹੋ, ਜਿਹਾ ਜਿਹਾ ਮੂੰਹ ਉਹੋ ਜਿਹਾ ਥੱਪੜ ਮਾਰ ਰਹੇ ਹੋ। ਹੈਂ, ਅਸੀਂ ਫਿਰ ਉਹਨਾਂ ਨਾਲ ਗੱਲ ਕੀਤੀ, ਮੈਂ ਸਾਡੇ 3 ਪਿੰਡ ਬਰਨਾਲੇ ਦੇ ਆਉਂਦੇ ਆ, ਪੱਖੋ ਕਿਉਂ ਆਉਂਦਾ, ਮੱਲੀਆਂ ਆਉਂਦਾ, ਬਖਤਗੜ੍ਹ ਆਉਂਦਾ, ਉੱਥੇ ਕਲੈਕਟਰ ਰੇਟ ਨੇ 18 ਲੱਖ ਰੁਪਈਆ ਔਰ ਤੁਸੀਂ ਬੇਸਿਕ ਰੇਟ ਦੇ ਰਹੇ ਹੋ 18 ਲੱਖ ਰੁਪਈਆ, ਉਹਦੇ ਨਾਲ ਮੌੜ ਨਾਭਾ ਆ ਗਿਆ। ਉੱਥੇ ਕਲੈਕਟਰ ਰੇਟ ਹੈ 35 ਲੱਖ ਰੁਪਈਆ, ਤੁਸੀਂ ਰੇਟ ਦੇ ਰਹੇ ਹੋ 44 ਲੱਖ ਰੁਪਈਆ, ਉਹਦੇ ਨਾਲ ਉੱਗੋ ਕੇ ਆ ਗਿਆ। ਉੱਥੇ ਕਲੈਕਟਰ ਰੇਟ ਹੈ 35 ਲੱਖ ਰੁਪਈਆ, ਰੇਟ ਦੇ ਰਹੇ ਹੋ 48 ਲੱਖ ਰੁਪਈਆ, ਉਹਦੇ ਨਾਲ ਸਾਡੇ 3 ਪਿੰਡ ਹੋਰ ਆ ਜਾਂਦੇ ਨੇਗੇ, ਭੋਤਨਾ ਆ ਗਿਆ, ਟੱਲੇਵਾਲ ਆ ਗਿਆ, ਰਾਮਗੜ੍ਹ ਆ ਗਿਆ, ਉੱਥੇ ਕਲੈਕਟਰ ਰੇਟ ਨੇ 12 ਲੱਖ ਰੁਪਈਆ, ਪਰ ਤੁਸੀਂ ਰੇਟ ਦੇ ਰਹੇ ਹੋ 27 ਲੱਖ ਰੁਪਈਆ। ਤੁਸੀਂ ਸਾਨੂੰ ਇੱਕ ਗੱਲ ਤਾਂ ਸਮਝਾ ਦਿਓ ਵੀ ਇਹ ਪਿੰਡਾਂ ਦੇ ਜਿਹੜੇ ਕਲੈਕਟਰ ਰੇਟ ਨੇ, ਜਿਹੜੇ ਤੁਸੀਂ ਬੇਸਿਕ ਰੇਟ ਬਣਾਏ ਨੇ, ਉਹ ਕਿਸ ਹਿਸਾਬ ਨਾਲ ਬਣਾਏ ਨੇ, ਕਿਹੜੇ ਕਾਨੂੰਨ ਹੈ ਉਹ ਜਿਹੜਾ 12 ਦਾ 27 ਬਣਾ ਦਿੰਦਾ, 35 ਦਾ 48 ਬਣਾ ਦਿੰਦਾ, 35 ਦੇ 44 ਬਣਾ ਦਿੰਦਾ, 18 ਦਾ 18 ਰੱਖ ਦਿੰਦਾ। ਢਿੱਲੂ ਸਾਹਿਬ, ਵੈਸੇ ਲਾ ਐਂਡ ਆਰਡਰ ਕੀ ਕਹਿੰਦਾ ਆਪਣਾ, ਇਹ ਜ਼ਮੀਨ ਲੈਣ ਤੋਂ ਜਿਵੇਂ ਨੈਸ਼ਨਲ ਹਾਈਵੇ ਲਈ ਲਈਆਂ ਜਾ ਰਹੀਆਂ ਨੇ ਕਿਸਾਨਾਂ ਤੋਂ, ਆਪਣਾ ਲਾ ਐਂਡ ਆਰਡਰ ਕੀ ਮਤਲਬ ਇਹ 'ਚ ਸਪਸ਼ਟ ਕਰਦਾ? ਸਾਡਾ ਜਿਹੜਾ ਲਾ ਐਂਡ ਆਰਡਰ ਹੈ ਜੀ, ਜਿਹੜੀ ਤੁਸੀਂ ਕਾਨੂੰਨ ਦੀ ਗੱਲ ਕਰਦੇ ਹੋ, ਪਹਿਲੀ ਗੱਲ ਤਾਂ ਇਹ ਜ਼ਮੀਨਾਂ ਗਲਤ ਲਈਆਂ ਜਾ ਰਹੀਆਂ ਨੇਗੀਆਂ। ਕੋਈ ਵੀ ਪ੍ਰੋਜੈਕਟ ਜਿਹੜਾ ਆਉਂਦਾ ਹੈਗਾ ਉਹ ਲੋਕਾਂ ਦੀ ਵੈਲਫੇਅਰ ਲਈ ਆਉਂਦਾ ਹੈਗਾ, ਲੋਕਾਂ ਦੀ ਤਬਾਹੀ ਲਈ ਨਹੀਂ ਆਉਂਦਾ ਹੈਗਾ। ਜਦੋਂ ਲੋਕ ਹੀ ਨਹੀਂ ਪਸੰਦ ਕਰਦੇ ਉਸ ਨੂੰ, ਹੁਣ ਸਾਡੇ 3 ਖੇਤੀ ਕਾਨੂੰਨ ਬਣੇ ਹੋਏ ਨੇਗੇ, ਸੈਂਟਰ ਸਰਕਾਰ ਕਹਿੰਦੀ ਹੈ ਇਹ ਕਿਸਾਨਾਂ ਦੇ ਭਲੇ ਲਈ ਬਣੇ ਹੋਏ ਨੇ, ਕਿਸਾਨ ਕਹਿੰਦੇ ਨੇ ਸਾਨੂੰ ਇਹ ਚਾਹੀਦੇ ਨਹੀਂ, ਤਾਂ ਫਿਰ ਤੁਸੀਂ ਦੱਸੋ ਕਾਨੂੰਨਾਂ ਤੋਂ ਕਰਾਉਣਾ ਕੀ ਆ? ਇਹ ਤਾਂ ਉਹੀ ਗੱਲ ਹੋਈ ਨਾ, ਭੱਠ ਪਿਆ ਸੋਨਾ ਜਿਹੜਾ ਕੰਨਾਂ ਨੂੰ ਖਾਵੇ। ਹੈਂ, ਜਦੋਂ ਸਾਨੂੰ ਉਹ ਕਾਨੂੰਨ ਚਾਹੀਦੇ ਨਹੀਂ, ਸਾਡੇ 'ਤੇ ਲਾਗੂ ਕਿਉਂ ਕੀਤੇ ਜਾ ਰਹੇ ਨੇ? ਇਹੀ ਹਾਲ ਸਾਡੀਆਂ ਇਹ ਸੜਕਾਂ ਦਾ। ਅਸੀਂ ਤਾਂ ਉਹਨਾਂ ਨੂੰ ਵਾਰ ਵਾਰ ਇਹੀ ਬੇਨਤੀ ਕੀਤੀ ਸੀ ਵੀ ਪਹਿਲਾਂ ਹੀ ਪੰਜਾਬ ਦੀ ਜ਼ਮੀਨ ਬਹੁਤ ਥੋੜ੍ਹੀ ਆ, ਉਪਜਾਊ ਜ਼ਮੀਨ ਬਹੁਤ ਥੋੜ੍ਹੀ ਆ, ਸੜਕਾਂ ਦਾ ਨੈੱਟਵਰਕ ਇੰਨਾ ਵਿਛਿਆ ਹੋਇਆ ਗਾ, ਤੁਹਾਨੂੰ ਹੋਰ ਸੜਕਾਂ ਦੀ ਲੋੜ ਨਹੀਂ ਹੈਗੀ। ਅਤੇ ਆ ਸਾਡੇ PWD ਮੰਤਰੀ ਬਣੇ ਬੈਠੇ ਨੇ, ਚੇਅਰਮੈਨ ਨੇ ਕਮੇਟੀ ਦੇ, ਇਹਨਾਂ ਨੂੰ ਪੁੱਛ ਲਓ ਸਾਰੀਆਂ ਸੜਕਾਂ 'ਤੇ ਜਾ ਕੇ ਗੋਡੇ ਗੋਡੇ ਟੋਏ ਪਏ ਹੋਏ ਨੇ ਕਿ ਸੜਕਾਂ 'ਤੇ ਜਿਹੜੀਆਂ ਪਹਿਲਾਂ ਬਣੀਆਂ ਹੋਈਆਂ ਨੇ, ਉਹ ਤਾਂ ਸੁੱਤੋਂ ਰਿਪੇਅਰ ਨਹੀਂ ਹੋ ਰਹੀਆਂ, ਉਹਨਾਂ ਦੀ ਤਾਂ ਤੁਹਾਤੋਂ ਪ੍ਰੀ ਮਿਕਸ ਨਹੀਂ ਉਹਨਾਂ 'ਤੇ ਪੈ ਰਹੀ। ਆਹ ਤੁਸੀਂ ਨਵੇਂ ਬੰਜ ਕਾਹਨੂੰ ਕੱਢ ਰਹੇ ਹੋ? ਹੋਰ ਨਵੇਂ ਟੋਲ ਪਲਾਜ਼ੇ ਲਾਓਗੇ, ਹੋਰ ਲੋਕਾਂ ਦੀਆਂ ਜੇਬਾਂ 'ਤੇ ਭਾਰ ਪਾਓਗੇ, ਹੋਰ ਪੰਜਾਬ ਦੇ ਵਿੱਚ ਗਰਮੀ ਵਧਾਓਗੇ, ਪੰਜਾਬ ਦੇ ਵਿੱਚ ਪੋਲਿਊਸ਼ਨ ਵਧਾਓਗੇ, ਆਵਾਜ਼ ਦਾ ਪੋਲਿਊਸ਼ਨ ਵੀ ਵਧੂਗਾ ਜਦੋਂ ਗੱਡੀਆਂ ਬਾਅਦ ਚੱਲਣਗੀਆਂ। ਅੱਛਾ, ਆਪਣਾ ਹਵਾ ਦਾ ਪੋਲਿਊਸ਼ਨ ਵੀ ਵਧੂਗਾ, ਕਿਉਂ ਗੱਡੀਆਂ ਰਾਹੀਂ ਜਦੋਂ ਕਾਰਬਨ ਡਾਈਆਕਸਾਈਡ ਗੈਸਾਂ ਫੈਲਣਗੀਆਂ, ਹੋਰ ਗੈਸਾਂ ਫੈਲਣਗੀਆਂ, ਅਸੀਂ ਤਾਂ ਸੜਕਾਂ ਦੇ ਖਿਲਾਫ਼ ਹਾਂ। ਹਾਂਜੀ ਹਾਂ, ਵੈਸੇ ਢਿੱਲੋ ਸਾਹਿਬ 22 ਜਨਵਰੀ ਨੂੰ ਯਾਨੀ ਕਿ ਤੁਸੀਂ ਮੀਟਿੰਗ ਕੀਤੀ, ਉਹ 'ਚ ਤੁਸੀਂ ਆਪਣੀਆਂ ਕੰਡੀਸ਼ਨਾਂ ਰੱਖਤੀਆਂ, ਅਤੇ ਕੀ ਭਰੋਸਾ ਦਿੱਤਾ ਜੋ ਕਮੇਟੀ ਤੁਹਾਡੇ ਸਾਹਮਣੇ ਆਈ? ਅਸੀਂ ਜਿਹੜੀ 22 ਜਨਵਰੀ ਨੂੰ ਸਾਡੀ ਮੀਟਿੰਗ ਸੀ ਉਹਦੇ ਵਿੱਚ ਅਸੀਂ ਉਹਨਾਂ ਨੂੰ ਪਹਿਲੀ ਗੱਲ ਇਹੀ ਨੁਕਤਾ ਰੱਖਿਆ ਸੀਗਾ ਵੀ ਇਹ ਸੜਕਾਂ ਦੀ ਕੋਈ ਸਾਨੂੰ ਲੋੜ ਨਹੀਂ, ਜੇ ਤੁਸੀਂ ਸੜਕਾਂ ਹੀ ਚੌੜੀਆਂ ਕਰਨੀਆਂ ਨੇ ਜਾਂ ਹੋਰ ਵੱਡੀਆਂ ਲੋੜ ਹੈ, ਜਿਹੜਾ ਪਹਿਲਾਂ ਨੈੱਟਵਰਕ ਵਿਛਿਆ ਹੋਇਆ ਇਸੇ ਨੂੰ ਅਪਗ੍ਰੇਡ ਕਰ ਲਓ, ਇਹਦੇ ਨਾਲੇ ਆਪਣਾ ਕੰਮ ਚੱਲ ਜੂਗਾ ਜੇ ਤੁਸੀਂ ਚਾਹੁੰਦੇ ਹੋ। ਜੇ ਤੁਸੀਂ ਫਿਰ ਵੀ ਇਹ ਚਾਹੁੰਦੇ ਹੋ ਵੀ ਅਸੀਂ ਤਾਂ ਸੜਕਾਂ ਬਣਾਉਣੀਆਂ ਹੀ ਬਣਾਉਣੀਆਂ ਨੇ ਬਜਿੱਦੋਂ, ਤਾਂ ਸਾਨੂੰ ਆਹ ਜਿਹੜਾ ਸਾਡਾ 23 ਸੂਤਰੀ ਮੰਗ ਪੱਤਰ ਹੈ ਇਹਨੂੰ ਹੂ ਬਹੂ ਮੰਨ ਲਓ,
ਇਹਦੇ ਨਾਲ ਲੋਕਾਂ ਦਾ ਉਜਾੜਾ ਵੀ ਰੁਕੂਗਾ, ਲੋਕਾਂ ਦੀ ਰੀਹੈਬਿਲੀਟੇਸ਼ਨ ਵੀ ਆਰਾਮ ਨਾਲ ਹੋ ਜਾਊਗੀ ਅਤੇ ਨੁਕਸਾਨ ਵੀ ਨਹੀਂ ਹੋਊਗਾ। ਜੇ ਆਪਣੀ ਜਨਤਾ ਨੂੰ ਮਾਰ ਕੇ ਤੁਸੀਂ ਸੜਕਾਂ ਬਣਾਉਣੀਆਂ ਨੇ, ਫਿਰ ਉਹ ਸੜਕਾਂ ਸਾਡੇ ਕਿਸ ਕੰਮ ਨੇਗੀਆਂ? ਇਹ ਤਾਂ ਸਮਝਾਓ ਲੋਕਾਂ ਨੂੰ, ਉਜਾੜ ਕੇ ਪੰਜਾਬ ਦੇ ਲੋਕਾਂ ਨੂੰ ਉਜਾੜ ਕੇ ਤੁਸੀਂ ਇੱਥੇ ਸੜਕਾਂ ਦਾ ਜਾਲ ਵਿਛਾ ਦੋਗੇ ਤਾਂ ਉਹ ਸੜਕਾਂ ਲੋਕਾਂ ਨੇ ਚੱਟਣੀਆਂ ਨੇਗੀਆਂ, ਲੋਕ ਤਾਂ ਉੱਜੜ ਜਾਣਗੇ, ਲੋਕ ਤਾਂ ਤਬਾਹ ਹੋ ਜਾਣਗੇ, ਬੇਰੁਜ਼ਗਾਰੀ ਵਧੂਗੀ। ਬੇਰੁਜ਼ਗਾਰੀ ਸਭ ਤੋਂ ਪਹਿਲਾਂ ਨਹੀਂ ਘੱਟ ਰਹੀ, ਬੇਰੁਜ਼ਗਾਰੀ ਹੋਰ ਵਧੂਗੀ। ਹੈ ਉਹਦੇ ਨਾਲ ਲਾ ਐਂਡ ਆਰਡਰ ਦੀ ਪੁਜੀਸ਼ਨ ਪੈਦਾ ਹੋਊਗੀ, ਇੱਥੇ ਲੁੱਟਾਂ ਮਾਰਾਂ ਹੋਣਗੀਆਂ, ਜਦੋਂ ਲੋਕ ਭੁੱਖੇ ਮਰਦੇ ਲੋਕ ਕੀ ਨਹੀਂ ਕਰਨਗੇ? ਸੋ ਅਸੀਂ ਤਾਂ ਤੁਹਾਨੂੰ ਬੇਨਤੀ ਕਰਦੇ ਹਾਂ ਵੀ ਉਹ ਕੰਸੈਪਟ ਲੈ ਕੇ ਆਓ, ਤੁਸੀਂ ਹਸਪਤਾਲ ਲੈ ਕੇ ਆਉਂਦੇ, ਤੁਸੀਂ ਕਾਲਜ ਲੈ ਕੇ ਆਉਂਦੇ, ਯੂਨੀਵਰਸਿਟੀਆਂ ਲੈ ਕੇ ਆਉਂਦੇ, ਲੋਕਾਂ ਲਈ ਰੁਜ਼ਗਾਰ ਲੈ ਕੇ ਆਉਂਦੇ, ਕਿਸਾਨਾਂ ਦੇ ਕਰਜ਼ਾ ਮਾਫੀ ਦੀਆਂ ਸਕੀਮਾਂ ਲੈ ਕੇ ਆਉਂਦੇ, ਇੱਥੇ ਨਸ਼ਾ ਬੰਦ ਕਰਨ ਦੀਆਂ ਸਕੀਮਾਂ ਲੈ ਕੇ ਆਉਂਦੇ, ਲੋਕ ਤੁਹਾਡੇ ਫੁੱਲਾਂ ਦੇ ਹਾਰ ਪਾਉਂਦੇ, ਉਲਟਾ ਤੁਸੀਂ ਲਿਆ ਰਹੇ ਹੋ ਪੱਥਰ ਸਾਡੇ ਸਿਰਾਂ 'ਚ ਮਾਰ ਰਹੇ ਹੋ, ਇਹਦਾ ਪਹਿਲਾਂ ਹੀ ਬਥੇਰੇ ਨੇਗੇ ਸਾਡੇ ਕੋਲ। ਵੈਸੇ ਤੁਹਾਡੀਆਂ ਕੰਡੀਸ਼ਨਾਂ ਵਿੱਚ ਮੇਨ ਕੰਡੀਸ਼ਨ ਕੀ ਸੀ? ਰੇਟ ਦੀ ਕੰਡੀਸ਼ਨ ਹੈਗੀ ਸੀ ਕਿ ਰੇਟ ਸਾਨੂੰ ਇੰਨਾ ਮਿਲਣਾ ਚਾਹੀਦਾ ਤਾਂ ਅਸੀਂ ਦੇਵਾਂਗੇ ਜ਼ਮੀਨਾਂ? ਸਾਡੇ 23 ਨੁਕਤੇ ਸੀ ਜਿਨ੍ਹਾਂ ਦੇ ਵਿੱਚ ਸਭ ਤੋਂ ਪਹਿਲਾਂ ਸਾਡਾ ਰੇਟ ਦਾ ਸੀ। ਅਸੀਂ ਉਹਨਾਂ ਤੋਂ 1.5 ਕਰੋੜ ਰੁਪਈਆ ਬੇਸਿਕ ਰੇਟ ਮੰਗਿਆ ਸੀ, ਅਸੀਂ ਉਹਨਾਂ ਤੋਂ 2 ਕਰੋੜ ਨਹੀਂ ਮੰਗਿਆ, ਅਸੀਂ ਉਹਨਾਂ ਤੋਂ 1.25 ਕਰੋੜ ਨਹੀਂ ਮੰਗਿਆ, ਜਦਕਿ ਉਹਨਾਂ ਨੇ 6,27,25,400 ਰੁਪਈਆ ਪ੍ਰਤੀ ਏਕੜ ਗਿੱਲ ਪੱਤੀ 'ਚ ਦਿੱਤਾ ਹੋਇਆ। ਬਠਿੰਡੇ ਦਾ ਪਿੰਡ ਹੈਗਾ, ਉਹਦੇ ਨਾਲ ਪਿੰਡ ਭੋਖੜਾ ਲੱਗਦਾ ਹੈਗਾ, ਉੱਥੇ ਉਹਨਾਂ ਨੇ 2,42,00,000 ਰੁਪਈਆ ਦਿੱਤਾ ਹੋਇਆ ਹੈਗਾ, ਅਸੀਂ ਉਹ ਨਹੀਂ ਮੰਗਿਆ। ਅਸੀਂ ਉਹਨਾਂ ਤੋਂ ਇੱਕ ਜੈਨੂਨ ਰੇਟ ਮੰਗਿਆ ਸੀ ਆਪਣੇ ਕਿਸਾਨਾਂ ਦੇ ਲਈ ਵੀ ਸਾਨੂੰ 1.5 ਕਰੋੜ ਰੁਪਈਆ ਬੇਸਿਕ ਰੇਟ ਸਾਡੀ ਜ਼ਮੀਨ ਦਾ ਦੇ ਦਿਉ, ਜਿਹੜਾ ਕਿ ਪਹਿਲਾਂ ਮਿਲ ਚੁੱਕਿਆ ਹੈਗਾ। ਸਾਡੇ 3 ਪਿੰਡਾਂ ਦੀ ਜ਼ਮੀਨ ਪਹਿਲਾਂ ਕਿਉਰ ਹੋ ਚੁੱਕੀ ਹੈ, ਹਰਕ੍ਰਿਸ਼ਨਪੁਰੇ ਦੀ ਹੋਈ ਹੈ, ਫੱਗੂ ਵਾਲੇ ਦੀ ਹੋਈ ਹੈ ਅਤੇ ਰੋਸ਼ਨ ਵਾਲੇ ਦੀ ਹੋਈ ਹੈ। ਉਹ ਹੁਣ ਤੁਸੀਂ ਉਦੋਂ ਵੀ ਘੱਟ ਦੇ ਰਹੇ ਹੋ, ਜਦੋਂ ਪਹਿਲਾਂ ਜ਼ਮੀਨ ਕਿਉਰ ਕੀਤੀ ਤੀ ਤੁਸੀਂ 1.5 ਕਰੋੜ ਦੇਤਾ, ਹੁਣ ਤੁਸੀਂ ਉਹਨਾਂ ਨੂੰ 15 ਲੱਖ ਦੇ ਰਹੇ ਹੋ, ਉਹ ਲੋਕ ਕਿਸ ਤਰ੍ਹਾਂ ਲੈ ਲੈਣਗੇ ਜੀ ਇਹ ਰੇਟ? ਸਾਡੀ ਪਹਿਲੀ ਮੰਗ ਇਹ ਤੀ। ਦੂਜੀ ਤੀ ਇਹਦੇ ਉੱਤੇ ਜਿਹੜਾ ਉਜਾੜਾ ਭੱਤਾ ਹੈ ਉਹ ਚਲੋ ਕਾਨੂੰਨ ਦੇ ਅਨੁਸਾਰ ਤੁਸੀਂ 100% ਦੇਣਾ। ਤੀਜੀ ਤੀ ਵੀ ਜਿਹੜੇ ਉਜਾੜੇ ਭੱਤੇ ਦੇ ਉੱਤੇ ਕਿਸੇ ਵਾਰਡ ਦੇ ਵਿੱਚ ਜਦ ਤੱਕ ਵਿਆਜ ਨਹੀਂ ਦਿੱਤਾ ਤਾਂ ਸਾਨੂੰ 9% ਵਿਆਜ ਮਿਲਣਾ ਚਾਹੀਦਾ ਕਾਨੂੰਨ ਦੇ ਅਨੁਸਾਰ। ਇਹ ਸਾਡੀ ਤੀਸਰੀ ਮੰਗ ਤੀ। ਚੌਥੀ ਸਾਡੀ ਮੰਗ ਤੀ ਵੀ ਜਿਹੜੀਆਂ ਸਾਡੀਆਂ ਕਮਰਸ਼ੀਅਲ ਜ਼ਮੀਨਾਂ ਨੇ, ਰਹਾਇਸ਼ੀ ਜ਼ਮੀਨਾਂ ਨੇ, ਭਵਾਨੀਗੜ੍ਹ ਦੇ ਵਿੱਚ ਤੁਸੀਂ 60,000 ਰੁਪਈਆ ਪਹਿਲਾਂ ਰੇਟ ਦਿੱਤਾ ਗਜ ਦਾ, ਤਾਂ ਹੁਣ ਉਸ ਤੋਂ ਬਾਅਦ ਉਹ ਰੇਟ ਦੀ ਜਿਹੜਾ 6 ਸਾਲ ਪਹਿਲਾਂ ਤੀ, ਜੇ 12% ਦੇ ਹਿਸਾਬ ਨਾਲ ਤੁਸੀਂ ਕਾਨੂੰਨੀ ਤੌਰ 'ਤੇ ਲਾਓ ਵੀ ਰੇਟ ਜੰਪ ਕਰ ਰਿਹਾ ਹੈਗਾ, ਤਾਂ ਹੁਣ ਸਾਨੂੰ 1,00,000 ਰੁਪਈਆ ਪ੍ਰਤੀ ਗਜ ਸਾਨੂੰ ਕਮਰਸ਼ੀਅਲ ਦਾ ਮਿਲਣਾ ਚਾਹੀਦਾ ਹੈਗਾ, ਰੈਜੀਡੈਂਸੀਅਲ ਦਾ ਮਿਲਣਾ ਚਾਹੀਦਾ। ਉਸ ਦੇ ਨਾਲ ਹੀ ਹੁਣ ਤੁਸੀਂ ਦੇਖੋ ਸਾਡੇ ਕਿੰਨੇ ਧੰਦੇ ਉੱਜੜ ਜਾਣਗੇ ਜਦੋਂ ਸੜਕ ਬਣੂ, ਕਿਸੇ ਦੀ ਪੋਲਟਰੀ ਪੱਟੀ ਜਾਊਗੀ, ਕਿਸੇ ਦੀ ਪਿਗਰੀ ਪੱਟੀ ਜਾਊਗੀ, ਕਿਸੇ ਦੀ ਡੇਅਰੀ ਪੱਟੀ ਜਾਊਗੀ, ਕਿਸੇ ਦੀ ਚੱਕੀ ਢਹਿ ਜਾਊਗੀ, ਕਿਸੇ ਦਾ ਕੁਛ, ਜਿੰਨੇ ਵੀ ਸਾਡੇ ਬਿਜ਼ਨਸ ਲੋਸਿਜ ਹੋਣਗੇ ਉਹਨਾਂ ਲਈ 1 ਕਰੋੜ ਰੁਪਈਆ ਤੁਸੀਂ ਸਾਨੂੰ ਸਪੈਸ਼ਲ ਮੁਆਵਜ਼ਾ ਦੇਵੋ। ਉਸ ਤੋਂ ਬਾਅਦ ਫਿਰ ਜਦੋਂ ਤੁਸੀਂ ਇਹ ਫਰੈਸ਼ ਰੋਡ ਹੈਗੀ ਹੈ, ਫਰੈਸ਼ ਲਾਈਨ ਹੈ, ਜਦੋਂ ਕੱਢੋਗੇ ਸਾਡੀਆਂ ਜ਼ਮੀਨਾਂ 2 ਫਾੜ ਹੋ ਜਾਣਗੀਆਂ। ਹੁਣ 1 ਟੁਕੜੇ ਦੇ ਵਿੱਚ ਮੋਟਰ ਦਾ ਪਾਣੀ ਪੈਂਦਾ, ਦੂਜੇ ਟੁਕੜੇ ਦਾ ਜਾਣ ਨੂੰ ਹੈ ਨਹੀਂ ਗਾ, ਨਾ ਉਹਨੂੰ ਰਸਤੇ ਕੋਈ, ਨਾ ਕੋਈ ਅਪਰੋਚ ਹੈ, ਕਿਉਂਕਿ ਸੈਮੀ ਐਲੀਵੇਟਡ ਰੋਡ ਹੈ। 30-30 ਕਿਲੋਮੀਟਰ 'ਤੇ ਜਾ ਕੇ ਤੁਸੀਂ ਇਸ ਨੂੰ ਕਰੋਸ ਕਰਨ ਦੀ ਜਾਂ ਉੱਪਰ ਚੜ੍ਹਨ ਦੀ ਸਾਨੂੰ ਐਂਟਰੀ ਪੁਆਇੰਟ ਦੇਣੇ ਨੇ, ਅਸੀਂ ਆਪਣੇ ਟੁਕੜਿਆਂ 'ਚ ਕਿਵੇਂ ਜਾਵਾਂਗੇ? ਤਾਂ ਇਹਦੇ ਲਈ ਇੱਕ ਪ੍ਰਾਵਧਾਨ ਹੈਗਾ ਸੁਪਰੀਮ ਕੋਰਟ ਦੀ ਅਥਾਰਟੀਆਂ ਨੇਗੀਆਂ ਕਿ ਸਾਨੂੰ 75% ਮੁਆਵਜ਼ਾ, ਉਹ 2 ਫਾੜ ਦਾ ਜਿਹਨੂੰ ਸਵੀਰੈਂਸ ਕਿਹਾ ਜਾਂਦਾ ਉਹ ਸਾਨੂੰ ਮਿਲਣਾ ਚਾਹੀਦਾ। ਉਹਦੇ ਉੱਤੇ ਫਿਰ ਸਾਡਾ ਇੱਕ ਹੋਰ ਲੋਸ ਹੋਣਾ ਹੈਗਾ, ਸਾਡੇ ਸਿੰਚਾਈ ਦੇ ਸਾਧਨ, ਇੱਕ ਪਾਸੇ ਮੋਟਰ ਰਹੇਗੀ ਦੂਜੇ ਪਾਸੇ ਮੋਟਰ ਨਹੀਂ, ਉਹ ਸਾਨੂੰ ਪੈਪਾਂ ਪਾ ਕੇ ਦੇਵੋ ਸੜਕ ਦੇ ਥੱਲੇ। ਤੀਸਰਾ ਸਾਡਾ ਫਿਰ ਜਿਹੜੇ ਸਾਡੇ ਰਸਤੇ ਨੇ ਉਹ ਕੱਟੇ ਜਾਣੇ ਨੇ ਸੜਕ ਦੇ ਨਾਲ, ਅਸੀਂ ਆਪਣੇ ਖੇਤਾਂ 'ਚ ਕਿਵੇਂ ਜਾਵਾਂਗੇ? ਸਾਡੀ ਤਾਂ ਅਪਰੋਚ ਖਤਮ ਹੋਜੂਗੀ। ਉਹਦੇ ਲਈ ਤੁਸੀਂ ਸਾਨੂੰ ਸਰਵਿਸ ਰੋਡ ਬਣਾ ਕੇ ਦੇਵੋ, ਜਾਂ ਜਿੰਨੀਆਂ ਲਿੰਕ ਰੋਡਾਂ ਨੇ ਜਾਂ ਜਿੰਨੇ ਸਾਡੇ ਚੌੜੇ ਪਏ ਨੇ ਉਹਨਾਂ ਦੇ ਉੱਤੇ ਸਾਨੂੰ ਅੰਡਰਪਾਸ ਦੇਵੋ ਹਰੇਕ ਦੇ ਉੱਤੇ, ਔਰ ਫਿਰ ਉਹਦੇ ਨਾਲ ਸਰਵਿਸ ਲੇਨ ਜੋੜੋ। ਅੱਛਾ, ਸਰਵਿਸ ਲੇਨ ਹੈ ਜਿਹੜੀ ਤੁਸੀਂ ਉਹ ਸਰਵਿਸ ਰੋਡ ਤੁਸੀਂ 12 ਫੁੱਟ ਦੀ ਕਰ ਦਿਓ, 12 ਫੁੱਟ ਦੀ ਦੇ ਉੱਤੇ ਅਗਰ ਕੱਲ੍ਹ ਨੂੰ ਕਿਸੇ ਨੇ ਕੋਈ ਕੰਮ ਕਰਨਾ ਤਾਂ NOC ਨਹੀਂ ਮਿਲਦਾ। ਇਸ ਕਰਕੇ ਉਹ ਕੰਡੀਸ਼ਨ ਨੂੰ ਪੂਰਾ ਕਰਨ ਦੇ ਲਈ ਸਾਨੂੰ 18 ਫੁੱਟ ਦੀ ਸਰਵਿਸ ਰੋਡ ਦੇਵੋ। ਅੱਛਾ, ਉਸ ਤੋਂ ਬਾਅਦ ਫਿਰ ਸਾਡੀ ਇੱਕ ਮਲਟੀਪਲਾਇਰ ਵਾਲੀ ਮੰਗ ਆ ਜਾਂਦੀ ਤੀ, ਇੱਕ ਸਾਨੂੰ ਮਲਟੀਪਲਾਇਰ ਮਿਲਦਾ ਹੁੰਦਾ ਹੈਗਾ, ਉਹਦੇ ਵਿੱਚ ਇਹਨਾਂ ਨੇ ਕੀ ਕੀਤਾ, ਪਿੱਛੇ ਜੇ ਇੱਕ ਬਦਮਾਸ਼ੀ ਕੀਤੀ, ਇਹਨਾਂ ਨੇ ਇੱਕ ਨੋਟੀਫਿਕੇਸ਼ਨ ਜਾਰੀ ਕਰਤੀ 12 ਜਨਵਰੀ ਨੂੰ, ਉਹਦੇ ਵਿੱਚ ਇਹਨਾਂ ਨੇ ਡਿਸਟੈਂਸ ਬਣਾ ਤੇ 5 ਕਿਲੋਮੀਟਰ 10 ਕਿਲੋਮੀਟਰ 15 ਕਿਲੋਮੀਟਰ 20 ਕਿਲੋਮੀਟਰ। ਅਸੀਂ ਕੱਲ੍ਹ ਆਪਣੇ ਜਿਹੜੇ ਪ੍ਰਿੰਸੀਪਲ ਸੈਕਟਰੀ ਸੀ ਵਿਸ਼ਵਜੀਤ ਖੰਨਾ ਜੀ, ਉਹਨਾਂ ਪੁੱਛਿਆ ਵੀ ਸਾਨੂੰ ਸਾਰੇ ਪੰਜਾਬ ਦੇ ਵਿੱਚ ਇੱਕ ਪਿੰਡ ਤਾਂ ਦਿਖਾ ਦਿਓ ਜਿਹੜਾ 20 ਕਿਲੋਮੀਟਰ ਦੂਰ ਹੋਵੇ ਕਿਸੇ ਮਿਊਂਸੀਪਲ ਕਮੇਟੀ ਤੋਂ, ਕਿਸੇ ਨੋਟੀਫਾਈਡ ਕਮੇਟੀ ਤੋਂ, ਕਿਸੇ ਮਿਊਂਸੀਪਲ ਕਾਰਪੋਰੇਸ਼ਨ ਤੋਂ, ਪੂਰੇ ਪੰਜਾਬ ਦੇ ਵਿੱਚ ਇੱਕ ਪਿੰਡ ਦਿਖਾ ਦਿਓ ਸਾਨੂੰ, ਉਹ ਤਾਂ ਹੈ ਨਹੀਂ। ਫਿਰ ਇਸ ਤਰ੍ਹਾਂ ਦੀਆਂ ਨੋਟੀਫਿਕੇਸ਼ਨਾਂ ਜਾਰੀ ਕਰਨ ਦਾ ਲਾਭ ਕੀ ਆ?
और उहदे विच भी कानून दे विच प्रावधान है, कानून दे विच ये प्रोविजन है भी सिर्फ रूरल होनी चाहिए जां अर्बन होनी चाहिए है। ये भी साड़ी मंग सी भी तुसीं जमीन की जिहड़ी कैटागराइजेशन करनी है इहनू दो ही भागां च वंडो, एक तां रूरल दूजी अर्बन, एक पेंडू दूजी शहरी। जिहड़ी पेंडू है उत्ते दो दा मल्टीप्लायर लगता, जिहड़ी शहरी है उत्ते एक दा मल्टीप्लायर लगता। अच्छा फिर जदों ये सड़क बनूगी बहुत सारे लोगों दी जमीन सारिया बिच आ जाणगियां, मेरे वर्गे कोले दो किले आ सारे दे सारे ही आ जाणगे, लोगों के बिजनेस तबाह हो जाणगे। उहदे लई तुसीं की सोचेगा जिहदी सारी जमीन आ गई जां बहुत थोड़ी जमीन बच गई खेती दे योग नहीं, उहदे लई भी 1 करोड़ रुपया स्पैशल मुआवजा देवो ता कि वह अपने बच्चों का आने वाले समय से गुजारा कर सके। वो तो तुसीं उहदा खोह लिया जिहड़ी जमीन, वह तो जमीन का मुल दिता है, तुसीं अपने वल्लों उहनूं रीहैबिलिटेट करन दे लई की दिता हैगा, वह तो कुछ नहीं दिता। वह तुसीं घट्टो घट 1 करोड़ रुपया उस नूं मुआवजा देवो। अच्छा इन्हां तों बिना पैसे तो बिना सानूं कुछ होर दिक्कतां भी आउंदियां नेगियां, तुहानूं पता अपना पेंडू समाज है अनपढ़ समाज है, इहदे विच बहुत सारे भाई आपस दे घरां च जमीन वंड लैंदे ने, पटवारी के कागजां च अमल नहीं कराउंदे, वह 20 साल 30 साल भाई उस तरह बाही जाते हैं, कल नूं जदों सड़क दे विच इक भाई की जमीन आजू दूजे की आउणी नहीं तां तुहाडे हिसाब दे नाल तां हिस्से हो हिस्से बहिंदे पैसे वह भी चक के ले जूगा, उन्हें ना उन्होंने बेचारे जमीन देनी है ना पैसे देने ने, इन्हों का तुम्हें की हल कढ़ेगा फिर? ज्यादा तुम कब्जाधारी पैसे दो, अमेंडमेंट करो कानून के भी जिहदा कब्जा भाई पैसे भी उस मिलेंगे, जां फिर तुम उन्होंने तकसीम करो धक्के दे नाल। अच्छा बहुत सारे तबादले होए हुए ने उन्होंने अमल नहीं होया, बहुत सारिया सहमतियां ने उन्होंने अमल नहीं होया, वह फिर अमल कदों होगा? वह भी तुहाडी ड्यूटी है तुसीं करवाओ। अच्छा उस तो बाद फिर तुहाडा रिकॉर्ड अपडेट नहीं है, जिते गैर मुमकिन जमीना ने पटवारी केड़ा खेतों के फील्ड जाके वह गरौरिया करते हैं, गैर मुमकिन जमीन पई हुंदी आ वो बैठी चाही लिखी जाते हैं, मक्खी दे मक्खी मारी जाते हैं। तुसीं सर्वे किया सारी जमीन का भी जिहड़ी जमीन असी लै रहे हाँ 3A तो पहला उहदा सर्वे किया भी वह जमीन की एक्चुअल पोजिशन की है? हुण जमीन मेरी गैर मुमकिन है, कागजां दे विच गरौरी चाहीदी हो रही है, कल नूं जदों मैं कोर्ट के जाऊँगा कोर्ट ने तो कागज़ देखने ने, ਉਹਦਾ ਨੁਕਸਾਨ ਕੌਣ ਚੱਲੂ? ਠੀਕ ਹੈ ਪ੍ਰਧਾਨ ਜੀ, ਬਾਕੀ ਫਿਰ ਕੀ ਕਮੇਟੀ ਨੇ ਕੀ ਕਿਹਾ, ਕੋਈ ਗਾਹਾਂ ਲਈ ਤਰੀਕ ਦਿੱਤੀ ਆ ਜਾਂ ਡੇਟ ਦਿੱਤੀ ਆ ਅਗਲੀ ਮੀਟਿੰਗ ਦੀ ਜਾਂ ਕੀ ਤੁਹਾਨੂੰ ਭਰੋਸਾ ਦਿੱਤਾ? ਉਹਨਾਂ ਨੇ ਫਿਰ ਸਾਨੂੰ ਇਹ ਭਰੋਸਾ ਦਿੱਤਾ ਜੀ ਵੀ ਜਿੰਨੇ ਆ ਵੀ ਤੁਹਾਡੀਆਂ ਗੱਲਾਂ ਨੇ, ਪਹਿਲੀ ਗੱਲ ਤਾਂ ਸਾਡੀ ਜਿਹੜੀ ਮੀਟਿੰਗ ਹੋਈ ਆ ਬੜੇ ਖੁਸ਼ਗਵਾਰ ਮਾਹੌਲ ਦੇ ਵਿੱਚ ਹੋਈ ਆ, ਅਸੀਂ ਡਿਟੇਲਡ ਪਹਿਲੀ ਵਾਰੀ ਅਸੀਂ ਕਮੇਟੀ ਨੂੰ ਆਪਣੀਆਂ ਜਿੰਨੀਆਂ ਮੁਸ਼ਕਲਾਂ ਸੀਗੀਆਂ ਉਹ ਸਾਰੀਆਂ ਡਿਟੇਲਡ ਉਹਨਾਂ ਨੂੰ ਦੱਸੀਆਂ ਨੇ, ਔਰ ਉਹਨਾਂ ਨੇ ਸਿੰਗਲਾ ਸਾਹਿਬ ਨੇ ਵੀ, ਖੰਨਾ ਸਾਹਿਬ ਨੇ ਵੀ ਤੇ ਹਰੀ ਜੀ ਨੇ ਵੀ ਸਾਨੂੰ ਇਹ ਭਰੋਸਾ ਦਿੱਤਾ ਕਿ ਤੁਹਾਡੀਆਂ ਇਹ ਸਾਰੀਆਂ ਮੁਸ਼ਕਲਾਂ, ਤੁਹਾਡੀਆਂ ਇਹ ਸਾਰੀਆਂ ਮੰਗਾਂ ਚਾਹੇ ਉਹ ਪੈਸੇ ਨਾਲ ਸੰਬੰਧਿਤ ਨੇ, ਚਾਹੇ ਉਹ ਲੋਕਾਂ ਦੀ ਖੇਤੀਬਾੜੀ ਨਾਲ ਸੰਬੰਧਿਤ ਨੇ, ਚਾਹੇ ਲੋਕਾਂ ਦੇ ਬਿਜ਼ਨਸ ਨਾਲ ਸੰਬੰਧਿਤ ਨੇ, ਅਸੀਂ ਉਹ CM ਸਾਹਿਬ ਦੇ ਅੱਗੇ ਰੱਖਾਂਗੇ ਅਤੇ ਫਿਰ ਜਿਸ ਤਰ੍ਹਾਂ ਸਾਨੂੰ ਉੱਥੋਂ ਕੈਬਨਿਟ ਦੇ ਵਿੱਚ ਵੀ ਰੱਖਾਂਗੇ ਆਪਣੇ 'ਚ, ਉਹਦੇ ਵਿੱਚ ਫਿਰ ਜਿਸ ਤਰ੍ਹਾਂ ਅਗਲੀ ਕਾਰਵਾਈ ਹੋਊਗੀ ਉਸੇ ਤਰ੍ਹਾਂ ਅਸੀਂ ਤੁਹਾਨੂੰ ਇਨਫੋਰਮ ਕਰਾਂਗੇ। ਵੈਸੇ ਤੁਹਾਡਾ ਪ੍ਰਦਰਸ਼ਨ ਚੱਲਦੇ ਨੂੰ, ਧਰਨਾ ਚੱਲਦੇ ਨੂੰ 1.5 ਮਹੀਨਾ ਹੋ ਗਿਆ, ਇਹ ਐਵੇਂ ਹੀ ਜਾਰੀ ਰਹੇਗਾ ਆਉਣ ਵਾਲੇ ਸਮੇਂ 'ਚ? ਦੇਖੋ ਧਰਨਾ ਤਾਂ ਜਿੰਨੀ ਦੇਰ ਅਸੀਂ ਸਾਨੂੰ ਮੁਕੰਮਲ ਜਿੱਤ ਨਹੀਂ ਹੁੰਦੀ ਉਨੀ ਦੇਰ ਇਸੇ ਤਰ੍ਹਾਂ ਹੀ ਜਾਰੀ ਰਹੂਗਾ ਧਰਨਾ ਤਾਂ, ਬਲਕਿ ਜੇ ਉਹਨਾਂ ਨੇ ਸਾਡੀਆਂ ਮੰਗਾਂ 'ਤੇ ਬਾਖੂਬੀ ਅਮਲ ਨਾ ਕੀਤਾ ਤਾਂ ਹੋ ਸਕਦਾ ਸਾਨੂੰ ਇਦੋਂ ਵੀ ਤਿੱਖਾ ਐਕਸ਼ਨ ਕੋਈ ਲੈਣਾ ਪਵੇ, ਸਾਨੂੰ ਆਪਣੀ ਰਣਨੀਤੀ ਇਦੋਂ ਬਾਅਦ ਅਸੀਂ ਬੈਠ ਕੇ ਬਣਾਵਾਂਗੇ। ਅਸੀਂ 26 ਜਨਵਰੀ ਨੂੰ ਦੇਖ ਰਹੇ ਹਾਂ ਵੀ ਸਾਡਾ 26 ਜਨਵਰੀ ਤੋਂ ਬਾਅਦ ਉੱਧਰ ਕੀ ਮਾਹੌਲ ਬਣਦਾ ਹੈਗਾ ਅਤੇ ਸਾਡੀਆਂ ਕਿਸਾਨ ਜਥੇਬੰਦੀਆਂ ਨਾਲ ਸਰਕਾਰ ਸੈਂਟਰ ਸਰਕਾਰ ਕਿਸ ਤਰ੍ਹਾਂ ਡੀਲ ਕਰਦੀ ਹੈ, ਜੇ ਇੱਥੇ ਨਾ ਹੋਇਆ ਫਿਰ ਇਦੋਂ ਬਾਅਦ ਅਸੀਂ ਬੈਠ ਕੇ ਅਸੀਂ ਸੋਚਾਂਗੇ, 13 ਜ਼ਿਲ੍ਹਿਆਂ ਦੇ ਪ੍ਰਧਾਨ ਅਤੇ ਸਮੂਹ ਸਾਡੇ ਕਿਸਾਨ ਬੈਠ ਕੇ ਇੱਕ ਰਣਨੀਤੀ ਬਣਾਉਣਗੇ, ਉਹੀ ਰਣਨੀਤੀ ਸਾਡੀ ਲਾਗੂ ਕੀਤੀ ਜਾਊ। ਸੋ ਇਹ ਸਨ ਦਿੱਲੀ ਕਟੜਾ ਸੰਘਰਸ਼ ਕਮੇਟੀ ਦੇ ਸੂਬਾ ਪ੍ਰਧਾਨ ਸੁਖਦੇਵ ਸਿੰਘ ਢਿੱਲੋਂ, ਜਿਨ੍ਹਾਂ ਨੇ ਕਿਹਾ ਕਿ ਸਾਡੇ ਧਰਨੇ ਪ੍ਰਦਰਸ਼ਨ ਲਗਾਤਾਰ ਜਾਰੀ ਰਹਿਣਗੇ ਜਿੰਨਾ ਸਮਾਂ ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾਣੀਆਂ। ਸੋ ਤੁਹਾਨੂੰ ਦੱਸ ਦਈਏ ਕਿ ਮੀਟਿੰਗਾਂ ਹੋਈਆਂ ਨੇ, ਮੀਟਿੰਗਾਂ 'ਚ ਕੈਬਨਿਟ ਮੰਤਰੀ ਸ਼੍ਰੀ ਵਿਜੇਂਦਰ ਸਿੰਗਲਾ ਸਮੇਤ 3 ਮੰਤਰੀ ਮੌਜੂਦ ਸਨ, 3 ਆਗੂ ਕਮੇਟੀ 'ਚ ਮੌਜੂਦ ਸਨ ਜਿਨ੍ਹਾਂ ਨੇ ਪੂਰੀ ਗੱਲਬਾਤ ਸੁਣੀ। ਸੂਬਾ ਪ੍ਰਧਾਨ ਦਾ ਕਹਿਣਾ ਕਿ ਅਸੀਂ ਪੂਰੀਆਂ ਕੰਡੀਸ਼ਨਾਂ ਦੱਸੀਆਂ ਕਿ ਕਮੇਟੀ ਵਿੱਚ ਕੈਬਨਿਟ ਮੰਤਰੀ ਸ਼੍ਰੀ ਵਿਜੇਂਦਰ ਸਿੰਗਲਾ ਸਮੇਤ ਮੈਂਬਰ ਮੌਜੂਦ ਰਹੇ ਜਿਨ੍ਹਾਂ ਨੇ ਪੂਰਾ ਵਿਸ਼ਵਾਸ ਦਵਾਇਆ ਕਿ ਤੁਹਾਡੀਆਂ ਮੰਗਾਂ ਵਾਸਤੇ ਗੱਲਬਾਤ ਪੰਜਾਬ ਦੇ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਨਾਲ ਕੀਤੀ ਜਾਵੇਗੀ ਅਤੇ ਮੰਗਾਂ ਨੂੰ ਪੰਜਾਬ ਦੇ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਅੱਗੇ ਰੱਖਿਆ ਜਾਵੇਗਾ। ਸੋ ਤੁਹਾਨੂੰ ਤਸਵੀਰਾਂ ਸਿੱਧੀਆਂ ਦਿਖਾ ਰਿਹਾ ਰੋਸ਼ਨਵਾਲਾ ਦੀਆਂ ਜਿੱਥੇ ਧਰਨਾ ਲਗਾਤਾਰ ਜਾਰੀ ਆ। ਰਸਪਿੰਦਰ ਪ੍ਰਿੰਸ ਨਾਲ ਅਮਨਦੀਪ ਸਿੰਘ ਮਾਝਾ, ਪੰਜਾਬੀ ਲੋਕ ਚੈਨਲ।